एमपी साहबान, एमएलए साहबान और दोनों साढ़े जमाता दे भारतीय जनता पार्टी दे और साड़ी पंजाब लोक कांग्रेस से आज जड़े आज इस समागम दे विच विराजमान हो आज साढ़े उपस्थित हो तुहानू आज मौसम का जो थोड़े सामने है सामने ही है लेकिन ये जरूर ये विघन पाया थोड़े प्रोग्राम दे विच लेकिन दो महीनों तो पंजाब बारिश की आस करता सी और साढ़े प्रधानमंत्री जी आए से वो लैके आए अपनी बारिश नूं और साढ़े पंजाबी अज किसानी इहदे ते नाल खुश होएगी। अज मैं मेरी कोशिश यह है आप नूं दसण दी दो तीन गल्लां तुसी रोज पढ़ सुनते हो ये जिहड़ी मौजूदा हुकूमत है जिस तरीके का इन्हां दा प्रधान सिद्धू जिस तरीके का इन्हां दे मुख्यमंत्री जिस अंदर इन्हां दे होम मिनिस्टर कौन है अपने आप नूं ये लोग जिस तरीके नाल हालात बना रहे हैं साडे इत्थे सूबे दे विच ये एक अफसोस की गल है। ये सूबा और ये जगह जिथे आप बैठे हैं फिरोजपुर के विच इसने बहुत खून खराबा देखे याद है थोनू तुहानू नहीं आने पर थोड़े बजुर्ग जानते से अंग्रेजा की साढ़े नाल जिहड़ा जंग होया सी इत्थे होया सी मुटकी दे विच सुबराहा दे विच फरोशार दे विच और इत्थे उदो तो खून चल रहा इत्थे ये बॉर्डर का इलाका है थोड़ा 600 किलोमीटर साडा बॉर्डर है फाजिलका तो लैके पठानकोट तक और साडा अज इत्थे दे लोग तकड़े ने जिहड़े लोग इत्थे पहला फिरोजपुर नहीं आए उन्हां नूं पता है 1965 की लड़ाई मैं इत्थे सी खेमकरन दे विच टोडे इधर 67 नंबर ब्रिगेड जिहड़े इत्थे लगी सी सैनी वाला उहदे विच 1971 दे विच इत्थे साडी पलटन नाल लड़ियां इस फिरोजपुर ने खून बहुत डोलिया और अज हुण आ गया समय इत्थे दा शांति लिआउण दा तरक्की लिआउण दा ताकि थोड़े बच्चे इत्थे पंजाब दे विच रहन और इत्थे नौकरियां करन बाहर दे मुल्कां वल ना झाकण। लेकिन आ जिहड़ियां हुकूमत है चंडीगढ़ दे विच बैठी वो अपने आप और अपने अपने लुटमार करन तो अलावा इन्हां नूं कुछ नहीं आउंदा रेता लुट लो इन्हां तो लुट ला लो जे कुछ इन्ने इन्ना कुछ इत्थे होया मेरा ख्याल थोनू दसन की लोड़ नहीं क्योंकि तुसीं सारे गल्लां इन्हां नूं दसदे हो। गल बड़ी स्पष्ट है कि एक हकूमत है अज इत्थे जिसने साडे पंजाब दा बेड़ा गर्क करन दी वास्ते तुली हुई है। आ देखो रोज तुसीं देखदे हो कि इत्थे थोड़ा कांग्रेस का प्रधान सिद्धू कोई ना कोई ब्याह दे दिंदा है और हुण दित्ते ने 8 नकोती प्रोग्राम कि मैं इहदे मुताबिक असीं करांगे पंजाब नूं अग्गे वास्ते भविख बनाउणा। तुहानूं पता है जिहड़ा उहने मैनीफेस्टो पहली गल तां इहदा मैनीफेस्टो दे विच कोई रोल ही नहीं इह मैनीफेस्टो कमेटी का मैंबर ही नहीं ਇਹ ਮੈਨੀਫੈਸਟੋ ਕਮੇਟੀ ਬਣਾਉਂਦੀ ਹੈ ਪੰਜਾਬ ਦੇ ਵਿੱਚ ਕਮੇਟੀ ਬਹਿੰਦੀ ਹੈ। ਆ ਮੈਂ ਦਿਆਇਆ ਦਿਖਾਉਣ ਨੂੰ ਕਿ 2017 'ਚ ਇਹ ਮੈਨੀਫੈਸਟੋ ਮੈਂ ਬਣਾਇਆ ਸੀ ਔਰ ਇਹ ਫਿਰ ਕਮੇਟੀ ਜਾਂਦੀ ਹੈ ਦਿੱਲੀ ਦਿੱਲੀ ਦੇ ਵਿੱਚ ਉੱਥੇ ਇੱਥੇ ਡਾਕਟਰ ਮਨਮੋਹਨ ਸਿੰਘ ਜੀ ਨੇ ਮੇਰਾ ਮੈਨੀਫੈਸਟੋ ਅਪਰੂਵ ਕੀਤਾ ਸੀ। ਇਹਨੂੰ ਕੀ ਅਧਿਕਾਰ ਹੈ ਇੱਥੇ ਬੋਲਣ ਦਾ ਔਰ ਝੂਠ ਬੋਲਣ ਦਾ। ਤੁਹਾਨੂੰ ਪਤਾ ਸਾਡੀ ਰਕਮ ਕਿੰਨੀ ਹੈ ਪੰਜਾਬ 'ਚ ਸਾਰਾ ਪੰਜਾਬ ਦਾ ਅਗਰ ਤੁਸੀਂ ਧਨ ਜੋੜ ਲਓ 5,35,000 ਕਰੋੜ GSDP ਹੈ ਸਾਡੀ ਔਰ 70% ਅਸੀਂ ਉਹਦਾ ਉਧਾਰਾ ਲੈ ਚੁੱਕੇ ਹਾਂ। ਤੁਸੀਂ ਆਪਣੇ ਦੁਕਾਨਾਂ ਤੁਸੀਂ ਬਿਜ਼ਨਸ ਵਾਲੇ ਬੈਠੇ ਹੋ ਰਹੇ ਮੈਨੂੰ ਦੱਸੋ ਅਗਰ ਤੁਸੀਂ 70% ਉਧਾਰ ਲੈ ਲੈਂਦੇ ਹੋ ਆਪਣੇ ਬਿਜ਼ਨਸ ਦੇ ਖਿਲਾਫ ਕਿੰਨੀ ਦੇਰ ਤੁਹਾਡੀ ਬਿਜਲੀ ਚੱਲੂਗੀ ਕੈਸੇ ਤੁਹਾਡਾ ਕੰਮ ਚੱਲੂਗਾ। ਔਰ ਇਹ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਕੋਲ ਹੈ ਨਹੀਂ ਕੁਛ ਪੱਲੇ ਹੈ ਨਹੀਂ ਨਾ ਪੈਸਾ ਹੈ ਨਾ ਕੁਛ ਹੈ ਪਰ ਬੋਲਦੇ ਨੇ ਇਸ ਲਈ
ਲੋਕਾਂ ਨੂੰ ਗੁਮਰਾਹ ਕਰਨ ਲਈ ਕਿ ਵੋਟਾਂ ਲੈਣੀਆਂ ਨੇ, ਵੋਟਾਂ ਲੈਣੀਆਂ ਨੇ ਅਸੀਂ, ਇਹ ਵੋਟਾਂ ਦਾ ਕੰਮ ਮਸਲਾ ਹੈ ਸਿਰਫ। ਔਰ ਇਹ ਨਹੀਂ, ਤੁਹਾਡਾ ਇਹ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਹੈ, ਉਹ ਕਹਿੰਦਾ ਹਰ ਬੇਟੀ ਨੂੰ ਮੈਂ ਦਿਉਂਗਾ 1000 ਰੁਪਈਆ ਮਹੀਨੇ ਦਾ, 12000 ਰੁਪਏ ਸਾਲ ਦਾ। ਤੁਹਾਨੂੰ ਪਤਾ ਉਹ ਕਿੰਨਾ ਬਣ ਜਾਂਦਾ ਹੈ? 125 ਕਰੋੜ ਰੁਪਈਆ। ਉਹ ਵੀ ਝੂਠ, ਇੱਧਰ ਵੀ ਝੂਠ। ਔਰ ਗੁੰਮਰਾਹ ਕੌਣ ਹੁੰਦੇ ਨੇ? ਮਾਸੂਮ ਲੋਕ ਜਿਹੜੇ ਸਾਡੇ ਪੰਜਾਬ ਦੇ ਨੇ, ਮੇਰੇ ਵੀਰੋ, ਇਹਨਾਂ ਦੇ ਹੱਥਾਂ ਦੇ ਵਿੱਚ ਨਹੀਂ ਹੁਣ ਆਪਾਂ ਨੇ ਖੇਡਣਾ। ਆਪਾਂ ਚਾਹੁੰਦੇ ਹਾਂ ਆਪਣੇ ਬੱਚਿਆਂ ਵਾਸਤੇ ਆਪਣੇ ਪੰਜਾਬ ਨੂੰ ਬਣਾਉਣਾ ਤਗੜਾ। ਔਰ ਉਹ ਮੈਂ ਚਾਹੁੰਦਾ ਕਿ ਆਪਾਂ ਨੇ ਰਲ ਕੇ ਤੁਸੀਂ ਮੈਂ ਭਾਜਪਾ, ਸਾਡੇ ਬੀਜੇਪੀ ਦੇ ਜਿਹੜੇ ਮੁੱਖ ਪ੍ਰਧਾਨ ਮੰਤਰੀ ਨੇ, ਜਿਹੜੇ ਜਾਣਦੇ ਨੇ ਕਿ ਇੱਥੇ ਕੀ ਹੋ ਰਿਹਾ ਇੱਥੇ ਇਸ ਦੇਸ਼ ਦੇ ਵਿੱਚ, ਔਰ ਇੱਥੇ ਖਾਸ ਕਰਕੇ ਇੱਥੇ ਸਾਡੇ ਬਾਰਡਰ ਬੈਲਟ ਦੇ ਵਿੱਚ 600 ਕਿਲੋਮੀਟਰ ਦਾ ਬਾਰਡਰ ਬੈਲਟ, ਪਾਕਿਸਤਾਨ ਦਾ ਅੰਗੂਠਾ ਸਾਡੇ ਗਲੇ 'ਚ, ਚੀਨ ਦਾ ਅੰਗੂਠਾ ਸਾਡੇ ਗਲੇ 'ਚ, ਔਰ ਹੁਣ ਆਹ ਅਫਗਾਨੀ ਬੈਠ ਗਏ ਨੇ। ਔਰ ਕੁਛ ਦਿਨ ਪਹਿਲਾਂ ਜਦੋਂ ਸਾਡੇ ਚੀਫ ਆਫ ਡਿਫੈਂਸ ਸਟਾਫ ਜਨਰਲ ਰਾਵਤ ਦਾ ਵਾਕਿਆ ਹੋਇਆ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਇੱਥੇ ਜਿਹੜੇ ਸਾਡੇ ਹੁਣ ਦੇਖ ਲੈਣਾ ਅਫਗਾਨਿਸਤਾਨ ਤੋਂ, ਇਹ ਤਾਲਿਬਾਨਾਂ ਨੇ ਆ ਕੇ ਸਾਡੇ ਇੱਥੇ ਬਾਰਡਰਾਂ ਦੇ ਉੱਪਰ ਬੈਠਣਾ, ਕਾਰਗਿਲ ਦਾ ਬਾਰਡਰ ਜਿੱਥੇ ਵੀ ਸਾਡੇ ਇੱਧਰ ਬਾਰਡਰ ਪਾਕਿਸਤਾਨ ਦੇ ਨਾਲ ਜੁੜਦੇ ਨੇ। ਪਾਕਿਸਤਾਨ, ਚੀਨ, ਅਫਗਾਨਿਸਤਾਨ ਔਰ ਪੰਜਾਬ ਦਾ ਬਾਰਡਰ ਹਰ ਵੇਲੇ ਇਹ ਸਹਰਸਾ ਰੱਦ ਰਹੀ ਹੈ। ਤੁਹਾਨੂੰ ਪਤਾ ਇਹਨਾਂ ਦੇ ਵਾਸਤੇ ਕਿੰਨਾ? $60 ਬਿਲੀਅਨ ਇਹਨਾਂ ਨੇ ਗਵਾਦਰ ਪੋਰਟ ਬਣਾਇਆ ਉੱਥੇ ਪਾਕਿਸਤਾਨ ਦੇ ਵਿੱਚ, ਤਾਂ ਕਿ ਚੀਨ ਦੀ ਨੇ ਵੀ ਉੱਥੇ ਆ ਸਕਦੀ ਹੈ। ਕਾਰਾਕੋਰਮ ਹਾਈਵੇ ਉੱਥੇ ਜਾਂਦੀ ਹੈ। ਹੁਣ ਕਾਰਾਕੋਰਮ ਰੇਂਜ ਦੇ ਥੱਲੇ ਸੁਰੰਗ ਬਣਾ ਕੇ ਟ੍ਰੇਨਾਂ ਕੱਢ ਰਹੇ ਨੇ ਤਿੱਬਤ ਤੋਂ, ਤਾਂ ਕਿ ਜਾ ਕੇ ਇੱਥੇ ਅਗਰ ਅਸੀਂ ਬਲੋਕੇਟ ਕਰ ਦਈਏ ਅਰੇਬੀਅਨ ਸੀ ਦਾ, ਕਰਾਚੀ ਦਾ ਏਰੀਆ, ਤਾਂ ਇੱਧਰੋਂ ਆ ਕੇ ਇੱਧਰੋਂ ਵੜ ਸਕਦੇ ਨੇ ਵਿੱਚ। ਔਰ ਆਪਾਂ ਇੱਧਰ ਦਾ ਕੋਈ ਧਿਆਨ ਹੀ ਨਹੀਂ ਦੇ ਰਹੇ। ਧਿਆਨ ਕਿਸ ਗੱਲ ਦਾ? ਕਿਸੇ ਨੂੰ ਫੜ ਲਓ, ਕਿਸੇ ਨੂੰ ਥੋੜ੍ਹਾ ਪਰਚੇ ਕਰ ਲਓ, ਆ ਇਸ ਇਸ ਜਿਹੜੀ ਹਕੂਮਤ ਹੈ। ਪਤਾ ਨਹੀਂ, ਮੇਰੇ ਜਾਣ ਤੋਂ ਬਾਅਦ 18 ਸਪਟੈਂਬਰ ਨੂੰ ਮੈਂ ਗਿਆ, ਕੋਈ 40 ਹਜ਼ਾਰ ਕਰੋੜ ਦਾ ਤਾਂ ਇਹਨਾਂ ਨੇ ਐਸੇ ਹੀ ਬਣਤੇ ਦੇਖੇ ਨਹੀਂ ਤੁਸੀਂ? ਮੈਂ ਆਉਂਦਾ ਸੀ ਇੱਥੇ ਬਠਿੰਡੇ, ਉਹ ਦੇਖ ਰਿਹਾ ਸੀ। ਕੋਈ ਦਿਨ ਲੰਘਦੇ ਕਿ ਕੋਈ ਅਖਬਾਰ ਦੇ ਵਿੱਚ ਪੂਰੇ ਪੂਰੇ ਸਫ਼ੇ ਨਹੀਂ ਲਾਉਂਦੇ, ਇੱਥੇ ਸਭ ਝੂਠ ਬੋਲਦੇ, ਚਾਹੇ ਮੁੱਖ ਮੰਤਰੀ ਬੋਲੇ, ਚਾਹੇ ਪ੍ਰਧਾਨ ਬੋਲੇ, ਚਾਹੇ ਕੋਈ ਬੋਲੇ। ਇਹਨਾਂ ਨੂੰ ਪਤਾ ਕਿ ਕੁਛ ਦਿਨਾਂ ਦੇ ਵਿੱਚ ਕੋਡ ਆਫ ਕੰਡਕਟ ਲੱਗ ਜਾਣੀ ਹੈ ਉਰੇ, ਤਾਂ ਜਿੰਨਾ ਮਰਜ਼ੀ ਤੁਸੀਂ ਝੂਠ ਬੋਲੋ, ਲੋਕਾਂ ਨੂੰ ਗੁੰਮਰਾਹ ਕਰ ਲਓ, ਇਹੀ ਤੁਹਾਡੇ ਵਾਸਤੇ ਇੱਕ ਅੱਜ ਕੱਪ। ਇਸ ਕਰਕੇ ਮੇਰੇ ਵੀਰੋ ਔਰ ਮੇਰੇ ਭੈਣੋ, ਇਹ ਦਿਨ ਜਿਹੜਾ ਹੈ ਇਹ ਸਾਡੇ ਵਾਸਤੇ ਬਾਰਡਰ ਦੇ ਉੱਪਰ, ਆਪਣਾ ਬਾਰਡਰ ਡਿਸਟ੍ਰਿਕਟ ਹੈ ਆਪਣੇ, ਔਰ ਇਸ ਬਾਰਡਰ ਡਿਸਟ੍ਰਿਕਟ ਨੂੰ ਯਾਦ ਰੱਖੋ। ਪੰਜਾਬ ਸਾਡੀ ਸੁਰੱਖਿਆ ਕਰਦੀ ਹੈ ਸਾਡੇ ਮੁਲਕ ਦੀ, ਔਰ ਅੱਜ ਸੁਰੱਖਿਆ ਦਾ ਬਾਰਡਰ ਹੈ 500-600 ਕਿਲੋਮੀਟਰ, ਜਿੱਥੇ ਸੈਂਕੜੇ ਹਜ਼ਾਰਾਂ ਲੋਕ ਇੱਥੇ ਸ਼ਹੀਦ ਹੋਏ ਨੇ ਆਪਣੇ ਦੇਸ਼ ਦੀ ਹਿਫਾਜ਼ਤ ਵਾਸਤੇ। ਔਰ ਦੇਸ਼ ਆਪਾਂ ਨੇ ਰੱਖਣਾ, ਇਹਨੂੰ ਟੋਟਲ ਆਪਾਂ ਨੂੰ ਮਜ਼ਬੂਤੀ ਨਾਲ, ਆਪਾਂ ਨੂੰ ਸਿਕਿਉਰਿਟੀ ਆਪਾਂ ਨੇ ਰੱਖਣੀ ਹੈ। ਅਸੀਂ ਆਪਣੇ ਪੰਜਾਬ ਵਾਸਤੇ ਬਹੁਤ ਕੁਛ ਕੀਤਾ ਸੀ। ਮੈਂ ਪਹਿਲੀ ਗੱਲ ਤਾਂ ਹਰ ਪੰਜਾਬੀ ਨੂੰ ਮੈਂ 5 ਲੱਖ ਰੁਪਈਏ ਦਾ ਇਹਨਾਂ ਦਾ ਬੀਮਾ ਕਰਾਇਆ ਸੀ, ਤਾਂ ਕਿ ਕੋਈ ਵੀ ਹੋਏ ਗਰੀਬ ਤੋਂ ਗਰੀਬ, ਜਿਹਦੇ ਕੋਈ ਉਹਨੂੰ ਕੋਈ ਕਿਸੇ ਕਿਸਮ ਦੀ ਹੋਸਪਿਟਲ ਦੀ ਜਾਣ ਦੀ ਲੋੜ ਹੋਏ, ਔਰ ਸਰਕਾਰੀ ਮਹਿਕਮਿਆਂ ਦੇ ਵਿੱਚ ਸਾਡੇ ਕੋਲ ਇਹਨਾਂ ਦਾ ਕੋਈ ਪ੍ਰਬੰਧ ਨਹੀਂ, ਤਾਂ ਉਹ ਗੰਨਾਂ ਨੂੰ ਲੋਕ ਉੱਥੋਂ ਕਿਸੇ ਵੀ ਹੋਸਪਿਟਲ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾ ਸਕਦੇ, ਫੋਰਟਿਸ, ਮੈਕਸ, ਜਿੱਥੇ ਵੀ, ਔਰ 5 ਲੱਖ ਰੁਪਏ ਦਾ ਆਪਣਾ ਪਰਿਵਾਰ ਦਾ ਉੱਥੇ ਇਲਾਜ ਕਰਵਾ ਸਕਦੇ ਨੇ। ਅਸੀਂ ਕੀਤਾ ਸੀ, ਇਹਨਾਂ ਨੇ ਨਹੀਂ ਕੀਤਾ। ਕਹਿੰਦੇ ਨੇ ਅਸੀਂ ਕੀਤਾ, ਪਰ ਕੀਤਾ ਕੁਛ ਨਹੀਂ। ਨਾ ਇਹ ਚੀਜ਼ ਜਿਹੜੀਆਂ ਅਸੀਂ ਇੱਥੇ ਸ਼ਗਨ ਸਕੀਮ 'ਚ ਕੀਤੀ, ਮੈਂ 51,000 ਹਰ ਬੇਟੀ ਨੂੰ, ਜਿਹੜੀ ਸਾਡੀ ਬੇਟੀ ਦਾ ਵਿਆਹ ਹੁੰਦਾ, ਜਿਹੜੀ ਮੈਂ ਉੱਥੇ ਪੈਨਸ਼ਨਾਂ ਦਿੰਦੀਆਂ ਸੀ, ਜਿਹੜੀ 500 ਰੁਪਏ ਪੈਨਸ਼ਨ ਸੀ, ਮੈਂ 1500 ਰੁਪਏ ਖਰਤੀ ਸਾਰਿਆਂ ਵਾਸਤੇ ਪੈਨਸ਼ਨ 'ਚ, ਇਹ ਅਸੀਂ ਕੀਤੀ, ਇਹਨਾਂ ਨੇ ਨਹੀਂ ਕੀਤੀ। ਔਰ ਹੁਣ ਅਜੀਬ ਗੱਲ ਇਹ ਹੈ, ਇੱਕ ਪਾਸੇ ਕਹਿੰਦੇ ਨੇ ਕਿ ਅਮਰਿੰਦਰ ਸਿੰਘ ਨੂੰ ਬਦਲਣ ਦੀ ਲੋੜ ਸਾਨੂੰ ਇਸ ਲਈ ਪਈ ਕਿ ਇਹ ਜਿਹੜੇ ਕੰਮਕਾਰ ਨੇ
ਆ ਮੈਨੀਫੈਸਟੋ ਦੇ ਪੂਰੇ ਨਹੀਂ ਹੋਏ ਮੇਰੇ ਵੀਰੋ। ਇਸ ਜਿਹੜੀ 92% ਮੈਨੀਫੈਸਟੋ ਮੈਂ 18 September ਤੋਂ ਪਹਿਲਾਂ ਪੂਰਾ ਕਰਕੇ ਗਿਆ ਸੀ 92%। ਔਰ ਹੁਣ ਹਸੀ ਦੀ ਗੱਲ ਇਹ ਹੈ ਕਿ ਪ੍ਰੈਸ ਕਾਨਫਰੰਸ ਕਰਦੇ ਨੇ ਇਹ PCC ਵਾਲੇ ਸਿੱਧੂ ਵਗੈਰਾ, ਔਰ ਹੁਣ ਕਹਿੰਦੇ ਨੇ ਕਿ ਅਸੀਂ ਲੋਕਾਂ ਕੋਲ ਜੋ ਸਾਡੇ 5 ਸਾਲ ਦਾ ਅਸੀਂ ਬਰਾਮਦ ਕੀਤੀ ਆਪਣੇ ਸੂਬੇ ਵਾਸਤੇ 5 ਸਾਲ 'ਚ, ਉਹ ਅਸੀਂ ਲੋਕਾਂ ਦੇ ਕੋਲ ਲਾ ਕੇ ਕਰਾਂਗੇ ਕਿ ਅਸੀਂ ਤੁਹਾਡੇ ਵਾਸਤੇ ਕੰਮ ਕੀਤਾ। ਪਹਿਲਾਂ ਤਾਂ ਕਹਿ ਦਿਓ ਅਮਰਿੰਦਰ ਸਿੰਘ ਨੇ ਕੁਛ ਨਹੀਂ ਕੀਤਾ, ਫਿਰ ਕਹਿੰਦੇ ਔਰ ਇਹ 5 ਸਾਲ ਦੇ ਵਿੱਚ 409 ਮਹੀਨੇ ਮੈਂ ਇੱਥੇ ਦੀ ਸਰਕਾਰ ਚਲਾਈ ਸੀ। ਔਰ ਆਹ ਦੇਖ ਲਓ ਕਹਿੰਦੇ ਕਾਂਗਰਸ ਵਿਲ ਗੋ ਟੂ ਦਾ ਪੀਪਲ ਵਿਦ ਆਰ 5-year ਰਿਪੋਰਟ ਕਾਰਡ। ਤਾਂ ਅਗਰ ਮੈਂ ਨਹੀਂ ਕੁਛ ਕੀਤਾ ਫਿਰ ਤੁਸੀਂ ਕਿਹੜੀ ਰਿਪੋਰਟ ਕਾਰਡ ਲੈ ਕੇ ਜਾਓ? ਇਹ ਹੈ ਝੂਠ, ਇਹ ਹੈ ਗੁੰਮਰਾਹ ਕਰਨਾ, ਇਹ ਹੈ ਤੁਹਾਡੀ ਵੋਟਾਂ ਲੈਣ ਦਾ ਜਦੋਂ ਉਹਨਾਂ ਨੂੰ ਪਤਾ ਹੈ ਕਿ ਕਿਹਦੇ ਗੱਲਾਂ ਸਿਰੇ ਨਹੀਂ ਚੜ੍ਹਨੀਆਂ। ਇਸ ਕਰਕੇ ਆਪਾਂ ਇਸ ਕੰਮ 'ਚ ਨਹੀਂ ਆਉਣਾ, ਤਗੜੇ ਰਹੋ, ਕੋਈ ਗੱਲ ਨਹੀਂ, ਬਾਰਿਸ਼ ਆਉਂਦੀ ਰਹਿੰਦੀ ਹੈ, ਆਪਣੇ ਕਿਸਾਨੀ ਵਾਸਤੇ ਅੱਛੀ, ਆਪਣੀ ਫਸਲਾਂ ਵਾਸਤੇ ਅੱਛੀ ਹੈ, ਅੱਛੇ ਤਰੀਕੇ ਨਾਲ ਵਾਹਿਗੁਰੂ ਕਰੇ ਫਸਲ ਸਾਨੂੰ ਹੁਣ ਮਿਲੇ। ਔਰ ਮੈਂ ਆਸ ਕਰਦਾ ਕਿ ਆਪਾਂ ਹੁਣ ਪਿੱਛੇ ਕਿਸੇ ਗੱਲ 'ਚ ਨਹੀਂ ਰਹਿਣਾ। ਮੇਰਾ ਵਾਅਦਾ ਸੀ ਪੰਜਾਬ ਨਾਲ ਕਿ ਜਦੋਂ ਮੇਰੀ ਸਰਕਾਰ ਰਹੂ 1,00,000 ਕਰੋੜ ਰੁਪਈਏ ਦੀ ਮੈਂ ਇੰਡਸਟਰੀ ਲਗਾਉਣੀ ਹੈ ਆਪਣੀ ਧਰਤੀ ਦੇ ਉੱਪਰ, MOA ਜਿਹੜੇ ਅਮੀਨ ਸਲਾਹ ਜਾਂ ਕਿਸੇ ਦੀ ਮਸ਼ਵਰਾ ਕਰਨ ਵਾਸਤੇ ਨਹੀਂ, ਕਿਸੇ ਨਾਲ ਗੱਲਬਾਤ ਕਰਕੇ ਨਹੀਂ, ਲੇਕਿਨ ਧਰਤੀ ਦੇ ਉੱਪਰ ਬਿਲਡਿੰਗ ਬਣਨੀ ਚਾਹੀਦੀ ਹੈ 1,00,000 ਕਰੋੜ ਦੀ। ਔਰ ਮੈਨੂੰ ਖੁਸ਼ੀ ਹੁੰਦੀ ਹੈ ਦੱਸਦੇ ਤੁਹਾਨੂੰ ਕਿ 18 September ਤੋਂ ਪਹਿਲਾਂ ਅਸੀਂ ਇਹ ਪੂਰਾ ਕਰਤਾ ਸੀ ਔਰ 1,00,000 ਕਰੋੜ ਹੁਣ ਪੰਜਾਬ ਦੀ ਧਰਤੀ 'ਤੇ ਲੱਗ ਰਹੀ ਹੈ। ਸਾਡੀ ਆਰਥਿਕਤਾ ਮਜ਼ਬੂਤ ਹੋਊ ਔਰ ਉੱਥੇ ਸਾਡੇ ਬੱਚਿਆਂ ਦਾ ਨੌਕਰੀਆਂ। ਫਿਰ ਕਹਿੰਦੇ ਨੇ ਕਿ ਅਮਰਿੰਦਰ ਸਿੰਘ ਕੋਈ ਨੌਕਰੀਆਂ ਨਹੀਂ ਦੇ ਸਕਿਆ। ਤੁਹਾਨੂੰ ਪਤਾ ਹੈ ਮੈਂ ਕਿੰਨੀਆਂ ਨੌਕਰੀਆਂ ਦਿੱਤੀਆਂ ਨੇ ਪੰਜਾਬ 'ਚ 4.5 ਸਾਲ 'ਚ? 22 ਲੱਖ, ਉਹਦੇ ਵਿੱਚੋਂ 1,60,000 ਸਰਕਾਰੀ ਨੌਕਰੀਆਂ ਔਰ ਬਾਕੀ ਜੋ ਇੰਡਸਟਰੀ ਦੇ ਵਿੱਚ। ਇੱਕ ਬੇਟੀ ਆਈ ਸੀ ਮੈਂ ਤੋਂ ਚੈੱਕ ਲੈਣ ਵਾਸਤੇ, ਕਿਉਂਕਿ ਜੋ ਪ੍ਰਾਈਵੇਟ ਇੰਡਸਟਰੀ ਤੋਂ ਵੀ ਅਸੀਂ ਉਹਨਾਂ ਨੂੰ ਜੋੜਿਆ ਸੀ ਔਰ ਉਹਨੇ ਮੈਥੋਂ ਚੈੱਕ ਲਿੱਤਾ। ਤੁਹਾਨੂੰ ਪਤਾ ਕਿੰਨਾ ਉਹਦੀ ਉਹਨੂੰ ਰਾਸ਼ੀ ਮਿਲੀ ਸੀ ਉਸ ਕੰਪਨੀ ਤੋਂ? 42 ਲੱਖ ਸਾਲ ਦਾ। ਛੋਟੀ ਗੱਲ ਹੁੰਦੀ ਹੈ, ਛੋਟੀ ਜਿਹੀ ਲੜਕੀ ਆਪਣੀ ਯੂਨੀਵਰਸਿਟੀ ਤੋਂ ਨਿਕਲ ਕੇ ਆਈ ਹੈ ਔਰ ਇਸ ਕਿਸਮ ਦਾ। ਇਹ ਚਾਹੁੰਦੇ ਹਾਂ ਅਸੀਂ ਪੰਜਾਬ ਵਾਸਤੇ, ਆ ਨਹੀਂ ਜਿਹੜੇ ਦੰਗੇ ਫਸਾਦ ਕਰਵਾਉਂਦੇ ਨੇ, ਰਾਏ ਜੀ ਗੱਲਾਂ ਕਰਵਾਉਂਦੇ ਨੇ ਔਰ ਪਤਾ ਨਹੀਂ ਮੁੱਖ ਮੰਤਰੀ ਕੁਛ ਬੋਲਦਾ, ਉਹਨਾਂ ਦਾ ਪ੍ਰਧਾਨ ਕੁਛ ਹੋਰ ਬੋਲਦਾ, ਉਹਨਾਂ ਦਾ ਹੋਮ ਮਿਨਿਸਟਰ ਕੁਛ ਹੋਰ ਬੋਲਦਾ, ਇਹ ਇਹਨਾਂ ਨੂੰ ਆਪਸ 'ਚ ਹੀ ਪਤਾ ਨਹੀਂ। ਲਾ ਲਿਆ ਇਹਨਾਂ ਨੇ, ਕਰ ਲੈਣ ਲਾ ਲੈਣ ਜ਼ੋਰ। ਇੱਕ ਮੈਂ ਤੁਹਾਨੂੰ ਦੱਸ ਦਿੰਦਾ ਅੱਜ ਕਿ ਵਾਹਿਗੁਰੂ ਕਰੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣੇਗੀ, ਭਾਜਪਾ ਦੀ ਸਰਕਾਰ ਬਣੇਗੀ ਔਰ ਅਸੀਂ ਉਹਨਾਂ ਦੇ ਨਾਲ ਹੋਵਾਂਗੇ ਇਸ ਸਰਕਾਰ ਦੇ ਵਿੱਚ। ਲੋਕ ਚਾਹੁੰਦੇ ਨੇ ਪੰਜਾਬ ਦਾ ਭਵਿੱਖ, ਲੋਕ ਚਾਹੁੰਦੇ ਨੇ ਸਾਡੇ ਬੱਚਿਆਂ ਦਾ ਭਵਿੱਖ ਔਰ ਉਹ ਭਵਿੱਖ ਅੱਜ ਅਸੀਂ ਇੱਥੇ ਪਾਰਟੀ ਲੈ ਕੇ ਦੇਖੀ। ਆਹ ਨਹੀਂ ਬਨੌਟੀ ਕੰਮ ਜੋ ਕਰਦੇ ਨੇ, ਜਾਂ ਕੇਜਰੀਵਾਲ ਝੂਠ ਬੋਲੀ ਜਾਂਦਾ, ਇੱਕ ਪਾਸੇ ਇਹ ਝੂਠ ਬੋਲੀ ਜਾਂਦੇ ਨੇ ਬਸ ਝੂਠ ਵੋਟਾਂ ਲੈਣ ਵਾਸਤੇ। ਤਾਂ ਅੱਜ ਕੋਈ ਗੱਲ ਨਹੀਂ, ਮੌਸਮ ਬਦਲਦੀ ਰਹਿੰਦੀ ਹੈ, ਇੰਨਾ ਹੈ ਕਿ ਪ੍ਰਧਾਨ ਮੰਤਰੀ ਜੀ ਦੇ ਆਉਣ ਨਾਲ ਇਹ ਪ੍ਰਬੰਧ ਹੋਣ ਨਾਲ ਬਾਰਿਸ਼ ਪਈ, ਪੰਜਾਬ ਦਾ ਕਿਸਾਨ ਖੁਸ਼ ਹੈ ਔਰ ਸੁਖੀ ਰਹੂਗਾ ਔਰ ਤੁਸੀਂ ਸਾਰੇ, ਵਾਹਿਗੁਰੂ ਕਰੇ ਤੁਸੀਂ ਸੁਖੀ ਰਹੋ, ਤੁਹਾਡੇ ਪਰਿਵਾਰ ਸੁਖੀ ਰਹਿਣ ਔਰ ਹਰ ਵੇਲੇ ਚੜ੍ਹਦੀ ਕਲਾ 'ਚ ਰਹਿਣਾ। ਕਦੇ ਹੋਰ ਸੋਚ ਨਹੀਂ ਹੋਣੀ ਚਾਹੀਦੀ, ਹਰ ਵੇਲੇ ਤੁਹਾਡੇ ਮਨ ਦੇ ਵਿੱਚ ਚੜ੍ਹਦੀ ਕਲਾ ਔਰ ਪੰਜਾਬ ਦਾ ਭਲਾ, ਦੇਸ਼ ਦਾ ਭਲਾ। ਜੈ ਹਿੰਦ।